श्रोमणी गुरद्वारा प्रबंधक कमेटी की एक घनौनी करतूत जी तुहाडे सामने लैके आउण लगा कि 18-19 मई 2016 की रात को श्री गुरु ग्रंथ साहब भवन के विच अग लग जाती है। उत्थे सवेरे तड़के फायर ब्रिगेड दी जिहड़ियां गड्डियां भी आउंदियां ते पुलिस वाले भी आउंदे आ जिन्हां दे विच इंस्पैक्टर अमरीक सिंह ते डीएसपी प्रभजोत ने जिहड़े उत्थे आउंदे ने पर उन्हां नूं किसे नूं अंदर ही नहीं जाण दित्ता जांदा। इह गल उह दोवें पुलिस वाले अज भी मंनदे ने कि सानूं देखण ही नहीं दित्ता गया। ते सवेरे प्रैस ब्रीफिंग करदी आ श्रोमणी गुरद्वारा प्रबंधक कमेटी कि बहुता नुकसान नहीं होया, पांच जिहड़े साडे सरूप ने अगन भेंट होए ने ते नौ जिहड़े नुकसाने गए ने। संस्कार करन तों पहलां एक गल जरूरी है कि अरदास ते पश्चाताप जिहड़ा करना हुंदा उह कुछ भी नहीं किया गया उत्थे ते किते रिकॉर्ड च दर्ज नहीं है। कोई मता पास नहीं किया गया, कोई सोग मता पास नहीं किया गया कि यह बेदबी नहीं सी कि वह किताबां सीगियां वह गुरु ग्रंथ साहिब महाराज के सरूप सीगे जिन्हां ने उन्हां इसे तरीके बिना पश्चाताप कीत्या बिना अरदास कीत्या ते उत्थे जाके जिहड़ा उत्थे संस्कार कराए। जबकि गोइंदवाल साहब कोई भी महाराज का सरूप भावें किसी के घरों आता जिदा नुकसान हो जाता को अग नाल किसी तरीके भी चाहे बिरद हो जाता उहदा एक एंट्री रजिस्टर बनिया हो जिहड़ा उहदे विच दर्ज करना हुंदा भी कित्थों आया क्योंकि अगले ने फिर लैना हुंदा। किते कुछ भी दर्ज नहीं किया जाता तो 26 मई 2016 नूं इन्हां चोरां की कमेटी एक रिपोर्ट दिंदी है सत्तां दिनां दे विच ही जिहदे विच गुरु ग्रंथ साहिब का जिहड़ा नुकसान होएदा कोई जिक्र नहीं हुंदा, कोई शोक मते की गल नहीं हुंदी, कोई कमेटी उत्ते पश्चाताप नहीं करदी, सिर्फ उहदे विच जिक्र किया जाता कि जिहड़ा गुरु ग्रंथ साहिब भवन बनना इहदी बिल्डिंग बननी है उहदी उसारी का जिहड़ा मता पास कर दिता जाता क्योंकि उहदी बिल्डिंग दे विचों इन्हां नूं पैसे आउणे सीगे। दूजा तो इन्हां दा किसे नाल थौ वास्ता ही नहीं सीगा। मैं कमेटी के मैंबर जिहड़े सीगे उन्हां दे बारे ये शब्द जरूर कहूँगा कि अपना जमीर लूणो कि ये बादलों की दलाली नहीं आसान जो तुसी करदे हो ना कि ये बादलों की दलाली नहीं आसान, बस इतना समझ लीजिए एक थूक का दरिया है और चाट के जाना है। ना लोगों नूं दसना भी जरूरी नहीं समझिया कि इन्ने महाराज के सरूपां दा जिहड़ा नुकसान हो गया। पर मैं फिर कहना कि बकरे की मां काता खैर मनाउंदी हुण ते सामने आ गया। ये सी 14 सरूपां 14 जिहड़े गुरु महाराज के सरूप सीगे उन्हां दी गल जिहड़ी ये मन रहे आ कि अगन भेंट हो गए हुण जो सामने आया 14 तों बाद 14 नहीं 253 सरूप गुरु महाराज के होर चोरी हो गए 2016 तो लैके हुण तक। जे सुखबीर इनवॉल्व नहीं सीगा इन्हां इस घटना दे विच गुरु महाराज के सरूप गायब करन दे विच ते फिर 4 साल च इस कमलजीत दे उत्ते कार्रवाई क्यों नहीं की गई। ये गल कमलजीत ने खुद कबूली अपनियां कंप्लेंट्स दे विच जिहड़ी उहने प्रधान नूं भी लिखी है ते पुलिस कमिश्नर नूं भी लिखी है कि जे मैं कसूरवार सीगा फिर तो मैं छोटा जिहा प्यादा सीगा मेरे उत्ते उदों ही कार्रवाई कर दिंदे, मेरे ते कार्रवाई क्यों नहीं की गई क्योंकि ये लोग विच इनवॉल्व ने। अज मैं बादलों की उन्हां दी प्राइवेट एजेंसी श्रोमणी गुरद्वारा प्रबंधक कमेटी की एक घनौनी करतूत जी तुहाडे सामने लैके आउण लगा कि 18-19 मई 2016 की रात को श्री गुरु ग्रंथ साहिब भवन के विच अग लग जाती है। उत्थे सवेरे तड़के फायर ब्रिगेड दी जिहड़ियां गड्डियां भी आउंदियां ते पुलिस वाले भी आउंदे आ जिन्हां दे विच इंस्पैक्टर अमरीक सिंह ते डीएसपी प्रभजोत ने जिहड़े उत्थे आउंदे ने पर उन्हां नूं किसे नूं अंदर ही नहीं जाण दित्ता जांदा। इह गल उह दोवें पुलिस वाले अज भी मंनदे ने कि सानूं देखण ही नहीं दित्ता गया। ते सवेरे प्रैस ब्रीफिंग करदी आ श्रोमणी गुरद्वारा प्रबंधक कमेटी कि बहुता नुकसान नहीं होया, पांच जिहड़े साडे सरूप ने उह अगन भेंट होए ने ते नौ जिहड़े नुकसाने गए ने। इह खबरां भी लगदियां अगले दिन ते मौके दे उत्ते इक जांच कमेटी जिहड़ी बनाई जांदी है गूंगे बोले ते अन्नेआं दी जिहदे विच केवल सिंह बादल, रघुजीत विरक, सुखदेव सिंह भौर, रजिंदर सिंह महिता, बलविंदर सिंह जौड़ा ते डाक्टर रूप सिंह हुंदे ने। 19 मई नूं कमेटी के मैंबर गोइंदवाल साहब जाके उत्थे जिहड़े सरूप ने उन्हां दा संस्कार करन जांदे ने। कोई कहिंदा 9 सीगे, कोई कहिंदा 5 सीगे, कोई कहिंदा 80 सीगे। संस्कार करन तों पहलां एक गल जरूरी है कि अरदास ते पश्चाताप जिहड़ा करना हुंदा उह कुछ भी नहीं किया गया उत्थे ते किते रिकॉर्ड च दर्ज नहीं है। कोई मता पास नहीं किया गया, कोई सोग मता पास नहीं किया गया कि ये बेदबी नहीं सी कि वह किताबा सीगिया वह गुरु ग्रंथ साहिब महाराज के सरूप सीगे जिन्होंने उन्हें इसे तरीके बिना पश्चाताप कीत्या बिना अरदास कीत्या ते उत्थे जाके जिहड़ा उत्थे संस्कार कराए। जबकि गोइंदवाल साहब कोई भी महाराज का सरूप भावें किसी के घरों आता जिदा नुकसान हो जाता को अग नाल किसी तरीके भी चाहे बिरद हो जाता
ਉਹਦਾ ਇੱਕ ਐਂਟਰੀ ਰਜਿਸਟਰ ਬਣਿਆ ਹੋਇਆ ਜਿਹੜਾ ਉਹਦੇ ਵਿੱਚ ਦਰਜ ਕਰਨਾ ਹੁੰਦਾ ਵੀ ਕਿੱਥੋਂ ਆਇਆ ਕਿਉਂਕਿ ਅਗਲੇ ਨੇ ਫਿਰ ਲੈਣਾ ਹੁੰਦਾ ਕਿਤੇ ਕੁਝ ਵੀ ਦਰਜ ਨਹੀਂ ਕੀਤਾ ਜਾਂਦਾ ਤੇ 26 ਮਈ 2016 ਨੂੰ ਇਹਨਾਂ ਚੋਰਾਂ ਦੀ ਕਮੇਟੀ ਇੱਕ ਰਿਪੋਰਟ ਦਿੰਦੀ ਹੈ ਸੱਤਾਂ ਦਿਨਾਂ ਦੇ ਵਿੱਚ ਹੀ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਨੁਕਸਾਨ ਹੋਏ ਦਾ ਕੋਈ ਜ਼ਿਕਰ ਨਹੀਂ ਹੁੰਦਾ ਕੋਈ ਸ਼ੋਕ ਮਤੇ ਦੀ ਗੱਲ ਨਹੀਂ ਹੁੰਦੀ ਕੋਈ ਕਮੇਟੀ ਉੱਤੇ ਪਛਤਾਤਾਪ ਨਹੀਂ ਕਰਦੀ ਸਿਰਫ ਉਹਦੇ ਵਿੱਚ ਜ਼ਿਕਰ ਕੀਤਾ ਜਾਂਦਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਭਵਨ ਬਣਨਾ ਇਹਦੀ ਬਿਲਡਿੰਗ ਬਣਨੀ ਹੈ ਉਹਦੀ ਉਸਾਰੀ ਦਾ ਜਿਹੜਾ ਮਤਾ ਪਾਸ ਕਰ ਦਿੱਤਾ ਜਾਂਦਾ ਕਿਉਂਕਿ ਉਹਦੀ ਬਿਲਡਿੰਗ ਦੇ ਵਿੱਚੋਂ ਇਹਨਾਂ ਨੂੰ ਪੈਸੇ ਆਉਣੇ ਸੀਗੇ ਦੂਜਾ ਤੇ ਇਹਨਾਂ ਦਾ ਕਿਸੇ ਨਾਲ ਥੋ ਵਾਸਤਾ ਹੀ ਨਹੀਂ ਸੀਗਾ ਮੈਂ ਕਮੇਟੀ ਦੇ ਮੈਂਬਰ ਜਿਹੜੇ ਸੀਗੇ ਉਹਨਾਂ ਦੇ ਬਾਰੇ ਇਹ ਸ਼ਬਦ ਜ਼ਰੂਰ ਕਹੂੰਗਾ ਕਿ ਆਪਣਾ ਜ਼ਮੀਰ ਲੂਣੋ ਕਿ ਇਹ ਬਾਦਲੋ ਕੀ ਦਲਾਲੀ ਨਹੀਂ ਆਸਾਨ ਜੋ ਤੁਸੀਂ ਕਰਦੇ ਹੋ ਨਾ ਕਿ ਇਹ ਬਾਦਲੋ ਕੀ ਦਲਾਲੀ ਨਹੀਂ ਆਸਾਨ ਬਸ ਇਤਨਾ ਸਮਝ ਲੀਜੇ ਇੱਕ ਥੂਕ ਕਾ ਦਰਿਆ ਹੈ ਔਰ ਚਾਟ ਕੇ ਜਾਣਾ ਹੈ ਕਾਰਨ ਕੀ ਸੀਗਾ ਪਰਦਾ ਕਿਉਂ ਪਾਇਆ ਗਿਆ ਕਿਉਂਕਿ 2015 ਦੇ ਵਿੱਚ ਇੱਕ ਪਹਿਲਾਂ ਹੀ ਬਿਦ ਵੀ ਹੋਈ ਸੀ ਬੁਰਜ ਜਵਾਹਰ ਸਿੰਘ ਵਾਲਾ ਤੇ ਬਰਗਾੜੀ ਦੇ ਵਿੱਚ ਜਿਹੜੀ ਪਹਿਲਾਂ ਹੀ ਬਾਦਲਾਂ ਦੇ ਮੱਥੇ ਮੜੀ ਹੋਈ ਸੀ ਇਹਨਾਂ ਦੀ ਸਰਕਾਰ 'ਚ ਤੇ ਇਹਨਾਂ ਵੱਲੋਂ ਕਰਾਈ ਗਈ ਸੀ ਅਕਾਲੀ ਦਲ ਬਿਲਕੁਲ ਬੈਕਫੁੱਟ ਤੇ ਸੀਗਾ ਤੇ ਅੱਗੋਂ 6 ਮਹੀਨਿਆਂ ਨੂੰ 2017 ਦੇ ਵਿੱਚ ਜਿਹੜੀਆਂ ਚੋਣਾਂ ਆਉਣ ਵਾਲੀਆਂ ਸੀਗੀਆਂ ਤੇ ਇਹਨਾਂ ਲੋਕਾਂ ਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਕਿ ਇੰਨੇ ਮਹਾਰਾਜ ਦੇ ਸਰੂਪਾਂ ਦਾ ਜਿਹੜਾ ਨੁਕਸਾਨ ਹੋ ਗਿਆ ਪਰ ਮੈਂ ਫਿਰ ਕਹਿੰਦਾ ਕਿ ਬੱਕਰੇ ਦੀ ਮਾਂ ਕਾਤਾ ਖੈਰ ਮਨਾਉਂਦੀ ਹੁਣ ਤੇ ਸਾਹਮਣੇ ਆ ਗਿਆ ਇਹ ਤੀ ਸੀ 14 ਸਰੂਪਾਂ ਦੀ 14 ਜਿਹੜੇ ਗੁਰੂ ਮਹਾਰਾਜ ਦੇ ਸਰੂਪ ਸੀਗੇ ਉਹਨਾਂ ਦੀ ਗੱਲ ਜਿਹੜੀ ਇਹ ਮੰਨ ਰਹੇ ਆ ਕਿ ਅਗਨ ਭੇਟ ਹੋ ਗਏ ਹੁਣ ਜੋ ਸਾਹਮਣੇ ਆਇਆ 14 ਤੋਂ ਬਾਅਦ 14 ਨਹੀਂ 253 ਸਰੂਪ ਗੁਰੂ ਮਹਾਰਾਜ ਦੇ ਹੋਰ ਚੋਰੀ ਹੋ ਗਏ 2016 ਤੋਂ ਲੈ ਕੇ ਹੁਣ ਤੱਕ ਜਿਸ ਦੀ SGPC ਨੇ ਹੁਣ ਤੱਕ ਸੁਖਬੀਰ ਦੇ ਕਹਿਣ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਨਾ ਕੋਈ ਪੁਲਿਸ ਕੰਪਲੇਂਟ ਕੀਤੀ ਇਹ ਸਾਹਮਣੇ ਕਿਸ ਤਰ੍ਹਾਂ ਆਇਆ ਕਿ ਸ਼੍ਰੋਮਣੀ ਕਮੇਟੀ ਦਾ ਇੱਕ ਜਿਹੜਾ ਸੁਪਰਵਾਈਜ਼ਰ ਅੱਜ ਦੀ ਉੱਥੇ ਡਿਊਟੀ ਸੀਗੀ ਉਸ ਗੁਰੂ ਗ੍ਰੰਥ ਸਾਹਿਬ ਭਵਨ ਦੇ ਵਿੱਚ ਉਹ ਹੁਣ ਰਿਟਾਇਰ ਹੋਇਆ 31 ਮਈ ਨੂੰ ਜਦੋਂ ਉਹਨੇ ਚਾਰਜ ਛੱਡਿਆ ਤੇ ਕਮਲਜੀਤ ਤੋਂ ਸੁਖਬੀਰ ਦੇ ਜ਼ੁਬਾਨੀ ਹੁਕਮਾਂ ਤੇ ਜਿਹੜੇ ਪੁਰਾਣੇ ਗੁਰੂ ਮਹਾਰਾਜ ਦੇ ਸਰੂਪ ਚੋਰੀ ਕੀਤੇ ਗਏ ਤੇ ਖੁਰਦਬਰਦ ਕੀਤੇ ਗਏ ਉਹਨਾਂ ਤੇ ਪਰਦਾ ਪਾਉਣ ਲਈ ਉਹਦੇ ਕੋਲ ਲਿਖਾ ਲਿਆ ਜਾਂਦਾ ਹੈ ਕਿ ਗੁਰੂ ਮਹਾਰਾਜ ਦੇ ਜਿਹੜੇ ਕੁੱਲ 267 ਸਰੂਪ ਘਟਿਆ ਜਿਨ੍ਹਾਂ ਦੇ ਪੈਸੇ ਮੇਰੇ ਫੰਡ 'ਚੋਂ ਕੱਟ ਲਏ ਜਾਣ ਇਹਦੇ ਵਿਰੁੱਧ ਉਹ ਬੰਦੇ ਕੋਲ ਜ਼ਬਰਦਸਤੀ ਲਿਖਾਇਆ ਜਾਂਦਾ ਇਹਦੇ ਵਿਰੋਧ ਦੇ ਵਿੱਚ ਉਹ ਪ੍ਰਧਾਨ SGPC ਨੂੰ ਚਿੱਠੀ ਲਿਖਦਾ ਕਿ ਗਾਇਬ ਕੀਤੇ ਇਹਨਾਂ 3 ਸਾਲਾਂ 'ਚ ਜਿਹੜੇ ਸਰੂਪ ਗਾਇਬ ਹੋਏ ਆ 350 ਦੇ ਕਰੀਬ ਉਹ ਮੇਰੇ ਜਿੰਮੇ ਮੜੇ ਜਾ ਰਹੇ ਆ ਜਦਕਿ ਮੇਰਾ ਤੇ ਇਹਦੇ ਵਿੱਚ ਕਸੂਰ ਹੀ ਕੋਈ ਨਹੀਂਗਾ ਉਸ ਤੋਂ ਬਾਅਦ ਉਹ ਫਿਰ ਪੁਲਿਸ ਕਮਿਸ਼ਨਰ ਨੂੰ ਇੱਕ ਕੰਪਲੇਂਟ ਕਰਕੇ ਆਉਂਦਾ ਔਰ ਸਾਰਿਆਂ ਦੇ ਨਾਂ ਦੱਸ ਕੇ ਆਉਂਦਾ ਕਿ ਕਿਹਦੀ ਦੇਖ ਰੇਖ 'ਚ ਗਾਇਬ ਹੋਏ ਔਰ ਕਿਵੇਂ ਜਿਹੜੀ ਸਾਰੀ ਘਟਨਾ ਵਾਪਰੀ ਹੈ ਸਵਾਲ ਇਹ ਹੈ ਜੇ ਤੁਹਾਨੂੰ ਪਤਾ ਲੱਗ ਗਿਆ ਕਿ ਗੁਰੂ ਮਹਾਰਾਜ ਦੇ 267 ਸਰੂਪ ਘਟਿਆ ਤੇ ਉਸ ਬੰਦੇ ਕੋਲੋਂ ਪੈਸੇ ਮੰਗਣ ਦੀ ਬਜਾਏ ਤੁਸੀਂ ਪੁਲਿਸ ਕੰਪਲੇਂਟ ਕਿਉਂ ਨਹੀਂ ਕੀਤੀ ਜਦਕਿ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰ ਚੁੱਕੀ ਆ ਇਹ ਕਾਨੂੰਨ ਲੈ ਕੇ ਆ ਚੁੱਕੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲਾਈਵ ਪਰਸਨ ਮੰਨਿਆ ਜਾਂਦਾ ਹੈ ਫਿਰ ਪਰਚਾ ਕਿਉਂ ਨਹੀਂ ਦਰਜ ਕੀਤਾ ਗਿਆ 267 ਸਰੂਪ ਜਿਹੜੇ ਉੱਥੋਂ ਮਿਸਿੰਗ ਆ ਅਤੇ ਜੇ ਪੈਸੇ ਜਾਂ ਭੇਟਾਂ ਜਮ੍ਹਾਂ ਕਰਾਉਣ ਦੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਦਾ ਘਾਟਾ ਪੂਰਾ ਹੋ ਸਕਦਾ ਫਿਰ ਸਾਰੇ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੀ ਲੋੜ ਸੀਗੀ ਬੁਰਜ ਜਵਾਹਰ ਸਿੰਘ ਵਾਲਾ ਅਤੇ ਬਰਗਾੜੀ 'ਚ ਹੋਈ ਬੇਅਦਬੀ ਦੇ ਵੀ ਪੈਸੇ ਜਮ੍ਹਾਂ ਕਰਾ ਲੈਂਦੇ ਮੁਕਾ ਲੈਂਦੇ 2100 ਭੇਟਾਂ ਲੈ ਕੇ ਕਿਉਂ ਸਾਰੇ ਪੰਜਾਬ ਦੇ ਵਿੱਚ 1 ਮਹੀਨਾ ਤੁਸੀਂ ਲਾਂਬੂ ਲੱਗਣ ਦਿੱਤਾ ਇਹਦੇ ਨਾਲ ਨਾਲ ਮੈਂ ਕਮਲਜੀਤ ਜਿਹੜਾ ਰਿਟਾਇਰ ਹੋਇਆ ਉਹਨੂੰ ਵੀ ਪੁੱਛਣਾ ਚਾਹੁੰਦਾ ਕਿ ਤੇਰਾ ਜ਼ਮੀਰ ਹੁਣ ਜਾਗਿਆ ਇੰਨੇ ਸਾਲਾਂ ਬਾਅਦ 80-80 ਹਜ਼ਾਰ ਰੁਪਇਆ ਤੂੰ ਤਨਖਾਹ ਲੈਂਦਾ ਰਿਹਾ ਲੱਖਾਂ ਰੁਪਇਆ ਤੂੰ ਹੁਣ ਲਾਸਟ 'ਚ ਬੈਨੀਫਿਟ ਆਪਣੇ ਜਿਹੜੇ ਲੈਣੇ ਸੀਗੇ ਜਦੋਂ ਤਨਖਾਹ ਲੈਂਦਾ ਸੀ ਗੁਰੂ ਮਹਾਰਾਜ ਦੇ ਘਰੋਂ ਤੇਰਾ ਟੱਬਰ ਪਲਦਾ ਸੀਗਾ ਉਦੋਂ ਤੇਰਾ ਜ਼ਮੀਰ ਕਿੱਥੇ ਸੀਗਾ ਅੱਜ ਕਿਉਂ ਤੂੰ ਕੰਪਲੇਨ ਕਰਨ ਗਿਆ ਜਾਂ ਤੇ ਆਪਣੇ ਪੈਸਿਆਂ ਲਈ ਕਰਨ ਗਿਆ ਤੇ ਜਾਂ ਤੈਨੂੰ ਇਹ ਸੀਗਾ ਕਿ ਸੰਗਤ ਨੇ ਮਾਫ ਨਹੀਂ ਕਰਨਾ ਸਾਰੀ ਬਿਪਤਾ ਤੇਰੇ ਗੱਲ ਨਾਲ ਮੜੀ ਜਾਵੇ 267 ਗੁਰੂ ਮਹਾਰਾਜ ਦੇ ਸਰੂਪਾਂ ਦੀ ਤੇ ਤਾਂ ਤੂੰ ਉੱਥੇ ਕੰਪਲੇਂਟ ਦਾ ਆਪਣੀ ਲਿਖਾ ਕੇ ਆਇਆ ਵਾਂ ਮੈਂ ਤੇ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਕਿ ਸਭ ਤੋਂ ਪਹਿਲਾਂ ਇਸ ਬੰਦੇ ਦੇ ਉੱਤੇ ਪਰਚਾ ਦਰਜ ਕਰਨਾ ਚਾਹੀਦਾ ਇਹਨੇ ਵੀ ਆਪਣੀ ਡਿਊਟੀ 'ਚ ਕਤਾਈ ਕੀਤੀ ਆ ਕਿਹਦੇ ਕਹਿਣ ਦੇ ਉੱਤੇ ਭੇਜੇ ਆ ਇੱਥੇ ਮੈਂ ਵੀ ਦੱਸ ਦਿਆਂ ਕਿ ਜਿਸ ਕੰਮ ਲਈ ਇਕੱਲਾ ਕਮਲਜੀਤ ਸਿੰਘ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਹਰ ਸਾਲ SGPC ਦਾ ਇੱਕ ਆਡਿਟ ਹੁੰਦਾ ਹਰ ਚੀਜ਼ ਉੱਥੇ ਗਿਣੀ ਜਾਂਦੀ ਆ ਇਕੱਲੀ ਇਕੱਲੀ ਚੀਜ਼ ਦੀ ਗਿਣਤੀ ਹੁੰਦੀ ਆ ਹਰ ਸਾਲ ਇਹਦੇ ਨਾਲ ਨਾਲ ਹਰ 3 ਮਹੀਨੇ ਬਾਅਦ ਇੱਕ ਇੰਟਰਨਲ ਆਡਿਟ ਹੁੰਦਾ ਜਿਹਦੇ ਵਿੱਚ ਹਰ ਚੀਜ਼ ਦੀ ਪੈਰਵਾਈ ਕੀਤੀ ਜਾਂਦੀ ਹਰ ਚੀਜ਼ 'ਤੇ ਦੇਖ ਰੇਖ ਕੀਤੀ ਜਾਂਦੀ ਆ ਅਤੇ ਜਿਸ ਨੂੰ ਸੁਖਬੀਰ ਬਾਦਲ ਦਾ CA ਜਿਹਨੂੰ ਕੋਹਲੀ ਕੋਹਲੀ ਕਹਿੰਦੇ ਆ ਮੈਂ ਤਾਂ ਉਹਨੂੰ ਕੌਲੀ ਚੱਟ ਕਹੂੰਗਾ ਜਿਹੜਾ ਉਹਦੀ ਟਰਾਂਸਪੋਰਟ ਵੀ ਵੇਖਦਾ ਉਹਦੇ ਹੋਟਲਾਂ ਦਾ ਵੀ ਆਡਿਟ ਕਰਦਾ ਸਾਰਾ
ਉਹਦੇ ਕਹਿਣ ਦੇ ਉੱਤੇ ਕੀਤਾ ਜਾਂਦਾ ਵਾ ਤੇ ਜੇ ਸੁਖਬੀਰ ਇਨਵੋਲਵ ਨਹੀਂ ਸੀਗਾ ਇਹਨਾਂ ਇਸ ਘਟਨਾ ਦੇ ਵਿੱਚ ਇਹ ਗੁਰੂ ਮਹਾਰਾਜ ਦੇ ਸਰੂਪ ਗਾਇਬ ਕਰਨ ਦੇ ਵਿੱਚ ਤੇ ਫਿਰ 4 ਸਾਲ 'ਚ ਇਸ ਕਮਲਜੀਤ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਇਹ ਗੱਲ ਕਮਲਜੀਤ ਨੇ ਖੁਦ ਕਬੂਲੀ ਆਪਣੀਆਂ ਕੰਪਲੇਂਟਸ ਦੇ ਵਿੱਚ ਜਿਹੜੀ ਉਹਨੇ ਪ੍ਰਧਾਨ ਨੂੰ ਵੀ ਲਿਖੀ ਆ ਤੇ ਪੁਲਿਸ ਕਮਿਸ਼ਨਰ ਨੂੰ ਵੀ ਲਿਖੀ ਆ ਕਿ ਜੇ ਮੈਂ ਕਸੂਰਵਾਰ ਸੀਗਾ ਫਿਰ ਤੇ ਮੈਂ ਛੋਟਾ ਜਿਹਾ ਪਿਆਦਾ ਸੀਗਾ ਮੇਰੇ ਉੱਤੇ ਉਦੋਂ ਹੀ ਕਾਰਵਾਈ ਕਰ ਦਿੰਦੇ ਮੇਰੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਕਿਉਂਕਿ ਇਹ ਲੋਕ ਵਿੱਚ ਇਨਵੋਲਵ ਨੇ ਮਜ਼ੇਦਾਰ ਗੱਲ ਵੇਖੋ ਤੁਸੀਂ 267 ਦਾ ਆਰਡਰ ਤੇ ਛੱਡੋ ਜਿਹੜੇ 267 ਗੁਰੂ ਮਹਾਰਾਜ ਦੇ ਸਰੂਪ ਚੋਰੀ ਹੋਏ ਆ ਜਿਹੜੇ ਇਹ ਮੰਨਣ ਡਏ ਆ ਕਿ 14 ਨੂੰ ਅੱਗ ਲੱਗੀ ਸੀ ਆਪਣੇ ਵੋਟ ਬੈਂਕ ਤੇ ਆਪਣਾ ਅਕਸ ਠੀਕ ਕਰਨ ਲਈ ਆਪਣਾ ਅਕਸ ਬਚਾਉਣ ਲਈ ਉਹ 14 ਵੀ ਅੱਜ ਤੱਕ ਕਿਸੇ ਆਡਿਟ ਰਿਪੋਰਟ ਦੇ ਵਿੱਚ ਨਹੀਂ ਲਿਆਂਦੇ ਗਏ ਉਹਨਾਂ ਦੀ ਗਿਣਤੀ ਕਿਤੇ ਨਹੀਂ ਪਾਈ ਗਈ ਹੁਣ ਜਾਂਚ ਕਰਨ ਵਾਲੀ ਗੱਲ ਇਹ ਵੀ ਆ ਕਿ ਇਹ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਚੋਰੀ ਹੋ ਕੇ ਗਏ ਕਿੱਥੇ ਆਮ ਬੰਦਾ ਉਹਨੇ ਗੁਰੂ ਮਹਾਰਾਜ ਦਾ ਸਰੂਪ ਲੈਣਾ ਹੋਵੇ ਨਾ ਜੇ ਉਹ ਮਰਿਆਦਾ ਦੇ ਨਾਲ ਲੈਣਾ ਹੋਵੇ ਮਰਿਆਦਾ ਅਨੁਸਾਰ ਤੇ ਉਹ ਉੱਥੇ ਅਰਜ਼ੀ ਦੇ ਕੇ ਜੋ ਭੇਟਾ ਵਾ ਉਹ ਦੇ ਕੇ ਆਪਣੇ ਘਰ ਲੈ ਕੇ ਜਾ ਸਕਦਾ SGPC ਮੈਂਬਰ ਕੋ ਉੱਥੇ ਉਹਦੇ ਉੱਤੇ ਰਿਕਮੈਂਡ ਕਰਾ ਕੇ ਉਹਨੂੰ ਤੇ ਵੈਸੇ ਹੀ ਮਿਲ ਸਕਦਾ ਉਹਨੂੰ ਚੋਰੀ ਕਰਾਉਣ ਦੀ ਕੀ ਲੋੜ ਆ ਸੁਭਾਵਕ ਆ ਕਿ ਇਹ ਜਿਹੜੇ ਸਰੂਪ ਆ ਉਹਨਾਂ ਲੋਕਾਂ ਤੱਕ ਗਏ ਜਿਹੜੇ ਮਰਿਆਦਾ ਨਾ ਰੱਖਦੇ ਹੋਣ ਤੇ ਜਿਨ੍ਹਾਂ ਨੂੰ ਇਹ ਮਿਲ ਨਾ ਰਹੇ ਹੋਣ ਜਿਹਦਾ ਖੁਲਾਸਾ ਕੱਲ੍ਹ ਮੇਰਾ ਖਿਆਲ ਸਾਰ ਸੁਖਦੇਵ ਸਿੰਘ ਭੌਰ ਹੋਣਾ ਵੀ ਇੱਕ ਆਪਣੀ ਵੀਡੀਓ ਦੇ ਵਿੱਚ ਕੀਤਾ ਉਹਨਾਂ ਨੇ ਕਿਹਾ ਕਿ ਮੇਰੇ ਹਲਕੇ 'ਚ ਇੱਕ ਡੇਰਾ ਉਹਨਾਂ ਨੇ 40 ਸਰੂਪ ਜਿਹੜੇ ਗੁਰੂ ਮਹਾਰਾਜ ਦੇ ਮੰਗੇ ਸੀਗੇ ਤੇ ਮੈਂ ਉਹਨਾਂ ਨੂੰ ਮਨਾ ਕਰ ਦਿੱਤਾ ਸੀਗਾ ਮੈਂ ਰਿਕਮੈਂਡ ਨਹੀਂ ਸੀ ਕੀਤਾ ਕਿ ਮਰਿਆਦਾ ਠੀਕ ਨਹੀਂ ਹੈਗੀ ਇਹਨਾਂ ਦੀ ਪਰ ਮੇਰੇ ਕਹਿਣ ਦੇ ਬਾਵਜੂਦ ਵੀ ਮਨਾ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ 40 ਗੁਰੂ ਮਹਾਰਾਜ ਦੇ ਸਰੂਪ ਸੁਖਬੀਰ ਬਾਦਲ ਦੇ ਕਹਿਣ ਤੇ ਸਿੱਧੇ ਤੌਰ ਦੇ ਉੱਤੇ ਭੇਜ ਦਿੱਤੇ ਗਏ ਤੇ ਇਹਦੇ ਨਾਲ ਨਾਲ 267 'ਚੋਂ 40 ਤੇ ਹੋ ਗਏ ਬਾਕੀ ਕਿਹੜੇ ਕਿਹੜੇ ਡੇਰਿਆਂ ਤੇ ਗਏ ਕਿੰਨਾ ਕਿੰਨਾ ਲੋਕਾਂ ਨੂੰ ਮਿਲੇ ਕਿੰਨੇ ਕਿੰਨੇ ਉਹਦੀ ਵਰਤੋਂ ਕੀਤੀ ਜਾਂ ਉਹਦੀ ਕੋਈ ਦੁਰਵਰਤੋਂ ਕਰ ਰਿਹਾ ਕਿਉਂਕਿ ਡੇਰੇ ਸਿਰਸੇ ਵਾਲੇ ਨੂੰ ਵੀ ਤੇ ਉਹਦੇ ਪੈਰੋਕਾਰਾਂ ਨੂੰ ਵੀ ਗੁਰੂ ਮਹਾਰਾਜ ਦੇ ਸਰੂਪ ਨਹੀਂ ਸੀ ਮਿਲਦੇ ਉਸ ਨੂੰ ਮਾਫੀ ਤੋਂ ਬਾਅਦ ਕਿੰਨੇ ਸਰੂਪ ਦਿੱਤੇ ਗਏ ਕਿਹੜੀ ਕਿਹੜੀ ਉਹਦੀ ਈਨ ਮੰਨੀ ਗਈ ਇਹਦੀ ਜਾਂਚ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਥੇ ਮੈਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੂੰ ਵੀ ਕਹਿੰਦਾ ਕਿ ਬੁਰਜ ਜਵਾਹਰ ਸਿੰਘ ਤੇ ਬਰਗਾੜੀ ਦੋ ਸਰੂਪਾਂ ਦੀ ਗੁਰੂ ਮਹਾਰਾਜਿਆਂ ਦੀ ਬੇਅਦਬੀ ਹੋਈ ਸੀ ਬੇਅਦਬੀ ਦਾ ਮਸਲਾ ਸੀਗਾ ਜੋ ਅਜੇ ਤੱਕ ਲਮਕ ਰਿਹਾ ਇੱਥੇ 300 ਦੇ ਕਰੀਬ ਜਿਹੜੇ ਸਰੂਪ ਗਾਇਬ ਹੋ ਗਏ ਆ 267 ਸਰੂਪ ਉਹਨਾਂ ਦਾ ਪਰਚਾ ਕਦੋਂ ਦਿਓਗੇ ਸੁਖਬੀਰ ਮੈਂ ਤੈਨੂੰ ਕਹਿਣਾ ਚਾਹੁੰਦਾ ਕਿ ਆਪਣੀ ਹੋਸ਼ ਦੀ ਸਾਰੀ ਸਿਆਸਤ ਤੂੰ 84 ਦੇ ਦੰਗਿਆਂ ਤੇ ਆ ਜਿਹੜੀ ਮੁੰਡਿਆਂ ਦੀ ਨਸਲ ਕੁਸ਼ੀ ਹੋਈ ਆ ਪੁਲਿਸ ਨੂੰ ਬੁੱਚੜ ਕਹਿ ਕਹਿ ਕੇ ਪੁਲਿਸ ਦੇ ਨਾਂ 'ਤੇ ਵੀ ਇਹ ਲਾਸ਼ਾਂ ਖੁਰਦ ਬੁਰਦ ਕਰਦੀ ਰਹੀ ਹੈ ਬੁੱਚੜਿਆ ਇਹਦੇ ਨਾਂ ਦੇ ਉੱਤੇ ਤੂੰ ਸਾਰੀ ਸਿਆਸਤ ਕੀਤੀ ਆ ਤੂੰ ਤੇ ਤੇਰੇ ਪਿਓ ਨੇ ਤੇ ਕੀ ਤੁਸੀਂ ਉਹਨਾਂ ਬੁੱਚੜਾਂ ਤੋਂ ਘੱਟ ਜੇ ਉਹਨਾਂ 'ਤੇ ਇਨਸਾਨਾਂ ਦੀਆਂ ਲਾਸ਼ਾਂ ਖੁਰਦ ਬੁਰਦ ਕੀਤੀਆਂ ਤੁਸੀਂ ਤੇ ਗੁਰੂ ਸਾਹਿਬ ਦੇ ਸਰੂਪ ਹੀ ਖੁਰਦ ਬੁਰਦ ਕਰ ਦਿੱਤੇ ਜਿਹਨਾਂ ਦਾ ਅੱਜ ਤੱਕ ਪਤਾ ਹੀ ਨਹੀਂ ਲੱਗਣ ਡਿਆ ਤੇ ਹੁਣ ਜਦੋਂ ਇਹ ਗੱਲ ਖੁੱਲੀ ਆ ਇਹ ਰੌਲਾ ਪਿਆ 30 ਜੂਨ ਨੂੰ ਦੁਬਾਰਾ ਕਮੇਟੀ ਬਣਾ ਦਿੱਤੀ ਗਈ ਇਹਦੀ ਜਾਂਚ ਕਰੂਗੀ ਪਹਿਲੀ ਕਮੇਟੀ ਨੇ ਕੁਝ ਨਹੀਂ ਕੀਤਾ ਉਹਦੀ ਕੋਈ ਰਿਪੋਰਟ ਨਹੀਂ ਆਈ ਉਦੋਂ ਕੋਈ ਪਰਚਾ ਦਰਜ ਨਹੀਂ ਹੋਇਆ ਆ 30 ਜੂਨ ਨੂੰ ਆ ਜਿਹੜੀ 3-4 ਦਿਨ ਪਹਿਲਾਂ ਫਿਰ ਕਮੇਟੀ ਬਣਾ ਦਿੱਤੀ ਆ ਪਹਿਲੀ ਗੱਲ ਤੇ ਕਿ ਚੋਰ ਆਪਣੀ ਜਾਂਚ ਆਪ ਹੀ ਕਰੂਗਾ ਪਹਿਲਾਂ ਮੈਨੂੰ ਇਹ ਦੱਸੋ ਕਿ 19 ਮਈ 2016 ਨੂੰ ਕਮੇਟੀ ਬਣੀ ਸੀ ਉੱਥੋਂ ਉਦੋਂ ਦੀ CCTV ਫੁਟੇਜ ਕੀ ਉਹਦੀ ਫੋਰੈਂਸਿਕ ਜਾਂਚ ਕਰਾਈ ਗਈ ਵੀ ਅੱਗ ਕਿਹੜੇ ਕਾਰਨਾਂ ਕਰਕੇ ਲੱਗੀ ਕਿਉਂ ਹੋਇਆ ਉੱਥੇ ਤੇ ਅੱਜ ਤੱਕ ਕੁਛ ਨਹੀਂ ਕੀਤਾ ਗਿਆ ਹੁਣ ਨਵੀਂ ਕਮੇਟੀ ਤੁਹਾਡੀ ਕੀ ਕਰੂਗੀ ਆਪਣੀਆਂ ਕਾਲੀਆਂ ਕਰਤੂਤਾਂ ਤੇ ਪਰਦੇ ਪਾਉਣ ਲਈ ਤੁਸੀਂ ਆਪੋ ਆਪਣੀਆਂ ਕਮੇਟੀਆਂ ਬਣਾ ਕੇ ਆਪਣੇ ਆਪ ਨੂੰ ਕਲੀਨ ਚਿੱਟ ਦਿੰਦੇ ਹੋ ਤੇ ਜਾਂ ਇਹਨਾਂ ਨੂੰ ਠੰਡੇ ਬਸਤੇ 'ਚ ਪਾ ਦਿੰਦੇ ਹੋ ਰਿਜ਼ਲਟ ਕਦੀ ਵੀ ਕਿਸੇ ਕਮੇਟੀ ਦਾ ਕੁਛ ਨਹੀਂ ਆਇਆ ਮੈਂ ਉਂਗਲਾਂ 'ਤੇ ਗਿਣਾ ਦਿੰਦਾ ਤੁਹਾਨੂੰ ਇੱਕ ਬੀਬੀ ਪਾਕਿਸਤਾਨ ਰਹਿ ਗਈ ਸੀਗੀ ਉਹਦੇ 'ਤੇ ਕਮੇਟੀ ਬਣੀ ਉਹਦਾ ਕੀ ਬਣਿਆ ਅੱਜ ਤੱਕ ਮੈਂ ਘਿਓ ਦਾ ਘਬਲਾ ਕੱਢਿਆ ਸੀ ਉਹ 'ਤੇ ਕਮੇਟੀ ਬਣੀ ਉਹਦਾ ਕੀ ਬਣਿਆ ਅੱਜ ਤੱਕ ਮੈਂ ਟੈਂਟ ਦਾ ਘਬਲਾ ਕੱਢਿਆ ਸੀ ਜਿਹ 'ਚ 12-13 ਕਰੋੜ ਰੁਪਈਆ ਖਾ ਗਏ ਉਹਦਾ ਕੀ ਬਣਿਆ ਉਸ ਕਮੇਟੀ ਦਾ ਨੰਬਰ 4 ਖੰਡਪਾਠ ਸਾਹਿਬ ਦੀ ਬੁਕਿੰਗ ਦੇ ਉੱਤੇ ਕਮੇਟੀ ਬਣੀ ਵੀ ਹੇਰਾ ਫੇਰੀ ਨਾਲ ਪੈਸੇ ਲੈ ਕੇ ਵਾਰੀ ਪਹਿਲਾਂ ਲਿਆ ਦਿੰਦੇ ਨੇ ਉਹਦੀ ਕਮੇਟੀ ਬਣੀ ਉਹਦਾ ਕੀ ਬਣਿਆ ਅੱਜ ਤੱਕ ਨੰਬਰ 5 ਚੰਦੋਆ ਸਾਹਿਬ ਦੀ ਖਰੀਦ ਦੇ ਉੱਤੇ ਕਮੇਟੀ ਬਣੀ ਉਹਦਾ ਕੀ ਬਣਿਆ ਅੱਜ ਤੱਕ ਨੰਬਰ 6 ਬਠਿੰਡੇ ਤੁਸੀਂ ਕਿਸੇ ਨੂੰ ਜ਼ਮੀਨ ਸ਼ਿਫਟ ਕਰ ਦਿੱਤੀ ਉਹਦੇ 'ਤੇ ਕਮੇਟੀ ਬਣੀ ਉਹਦਾ ਕੀ ਬਣਿਆ ਨੰਬਰ 7 ਸ਼ਹੀਦ ਬਾਬਾ ਗੁਰਬਖਸ਼ ਸਿੰਘ ਬੁੰਗਾ ਦੇ ਉੱਤੇ ਸੁਖਬੀਰ ਬਾਦਲ ਦਾ ਲਗਾਤਾਰ ਕਬਜ਼ਾ ਚੱਲਿਆ ਆ ਰਿਹਾ ਹੋਰ ਕਿਸੇ ਨੂੰ ਉੱਥੇ ਪਾਠ ਨਹੀਂ ਕਰਾਉਣ ਦਿੱਤਾ ਜਾਂਦਾ ਅਤੇ ਜਦੋਂ ਸ਼ਿਕਾਇਤਾਂ ਹੋਈਆਂ ਉਹਦੇ 'ਤੇ ਕਮੇਟੀ ਬਣੀ ਉਹਦਾ ਕੀ ਬਣਿਆ ਅੱਜ ਤੱਕ ਨੰਬਰ 8 ਗੁਰੂ ਘਰਾਂ ਦੇ ਪੈਸੇ ਚੋਰੀ ਕਰਨ ਦੇ ਉੱਤੇ ਗੋਲਕਾਂ ਦੇ ਪੈਸੇ ਚੋਰੀ ਕਰਨ ਦੇ ਉੱਤੇ ਕਈ ਕਮੇਟੀਆਂ ਬਣੀਆਂ ਉਹਦਾ ਕੀ ਬਣਿਆ ਅੱਜ ਤੱਕ ਨੰਬਰ 9 ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੋਨੇ ਦੇ ਛੱਬੇ ਚੋਰੀ ਹੋ ਗਏ ਜਿਹੜੇ ਅੱਜ ਤੱਕ ਨਹੀਂ ਲੱਭੇ ਉਹਦੇ 'ਤੇ ਕਮੇਟੀ ਬਣੀ ਉਹਦਾ ਕੀ ਬਣਿਆ ਅੱਜ ਤੱਕ ਨੰਬਰ 10 ਸੁਖਬੀਰ ਤੇਰੀ ਇੱਕ ਹੋਰ ਜਿਹੜੀ ਕਰਤੂਤ ਆ ਮੈਂ ਲੋਕਾਂ ਨੂੰ ਦੱਸਣ ਲੱਗਾ ਜਿਹੜੀ ਅੱਗੇ ਵੀ ਕਈ ਵਾਰੀ ਅਖਬਾਰਾਂ 'ਚ ਛਪ ਚੁੱਕੀ ਆ ਕਿ 1984 ਬਲੂ ਸਟਾਰ ਆਪਰੇਸ਼ਨ ਵੇਲੇ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਸਾਰਾ ਸਮਾਨ ਜਿਹੜਾ ਸਰਕਾਰ ਲੈ ਗਈ ਸੀ
टू डेलीगेशन लैके देश के गृह मंत्री नूं मिलिया कि समान जिहड़ा साडा सानूं वापस दिता जाए। वो अगों कहिंदे आ कि असी सारा समान जिहड़ा तुहानूं वापस दे चुके, उन्हां रिसीविंग तक विखाई आ, ते जे कोई रह गया जे नहीं मिलिया उहदी लिस्ट सानूं बना के दे दिओ, उह वी असी तुहानूं भेज देंगे जे लभण की कोशिश करांगे। चोरो तुहाडे कोल ते एक साल दे विच ओह लिस्ट नहीं बनी क्योंकि वह समान तुसीं करोड़ां रुपईए लै के विदेशां च वेच चुके हो, जिन्हां च हथ लिखत सरूप हुक्मनामे ते कई पोथियां शामिल सन, ते हर वारी बड़ी दुनिया ने रौला पाया ते अखबारां छप चुका, तुहाडे कोल लिस्ट तक नहीं भेजी गई। उत्थे कित्थे आ कमेटी, क्यों नहीं FIR दर्ज कराई गई जे समान गोमिया, ते क्योंकि चोर ही तू है ते तेरे खिलाफ जांच कौन करूगा। ये जिन्हें कमेटी तू अपने दलाल बिठाए है ना, वो गुरु साहब नू गुरु नहीं मानते, वो तेनू ते तेरे प्यो नू अपना गुरु मानते हैं। मैं रौला पाउना ना जदों तुहाडे पर्दे खोलदा, तुहानू पीड़ ते बड़ी हुंदी आ, पर सच बोलणों मेरे को रिहा नहीं जांदा कि बोलता हूँ तो इल्जाम बगावत का, चुप रहूँ तो बड़ी बेबसी सी होती है। मैं सुखबीर बादल नू पुछना चाहुंदा कि वह बेअदबी ते बाहर होई सी जिहड़ी दो बरगाड़ी ते बुरज जवाहर सिंह वाला विखे हुई सी, जिस करके एक महीना सारा पंजाब बंद रहा सीगा और अग झुलसदी रही सी पंजाब दे विच। ए बेअदबी ते चोरी ते SGPC दे अंदर हुई आ जिथे तेरा कब्जा वा, कि हुण वी तू जिम्मेवार हैगा कि नहीं हैगा बरगाड़ी दे उत्ते। ते तू ए कहिंदा सीगा कि जिन्हें बेअदबी कराई आ उहदा कख ना रवे, उहदे पल्ले ही कख ना रवे, गुरु महाराज उहदा नाश ही कर देण। ते इस बेअदबी बारे 267 जिहड़े गुरु साहब दे सरूप खुरदबुरद कीते आ, इहदे बारे की कहेगा, इहदे ते वी अपनी गलती ते जिम्मेवारी मन्नेगा कि नहीं मन्नेगा। सारे सरूपां दे उत्ते मैं दस दवां नंबरिंग हुंदी आ, सरूप कित्थे गए, किन्ने चोरी कीते, लभण की कोशिश तक भी नहीं की तुसी, नहीं तो मैं तैनूं कहना गलती मन अपनी, जे अपनी गलती नहीं ना मननी ते बाबा बुल्ले शाह दीआं लैणां याद रखी, गुरु साहब नाल धोखा करन वालिआ, गुरु साहब दे सरूप खुरदबुरद करन वालिआ, कि सुखबीर चादर मैली ते साबण थोड़ा, बैठ किनारे धोवेंगा, दाग नहीं छुटने पापां वाले, धोवेंगा फिर रोवेंगा। अखीर च मेरी बेनती है कैप्टन अमरिंदर सिंह होणा नूं कि तुसीं विधानसभा च कानून लैके आए सीगे कि गुरु महाराज की बेदबी दे उत्ते सख्त कानून बनाया सीगा तुसीं, उहदे उत्ते इहनां दे उत्ते परचा दर्ज किया जाए, फिलहाल अणपछाते लोगों के उत्ते परचा दर्ज किया जाए, जिहड़े जिहड़े विच आई जाण उहनां नूं लैण दा जाए। नहीं जे तुसीं परचा नहीं दर्ज करना चाहुंदे ते इहदी जांच कुंवर विजय प्रताप दे नाल ही पहलियां जांचां दे नाल ही अटैच कर दिओ। और मैं फिर एक गल स्पष्ट कर दिआं, इस जांच नूं लंबी चलाउण दी लोड़ ही नहीं, इह 267 सरूपां दी जांच नूं इहनां ते कागज काले करन दी लोड़ नहीं। कोई भी इहनां दा वड्डा नेता फड़ लो, कोई SGPC दा वड्डा नेता फड़ लो, कोई अकाली दल दा वड्डा नेता फड़ लो, कोई SGPC दा वड्डा अहुदेदार फड़ लो, मुद्दे करके इन्हां दे पिछे छत्तर मारो। 10-10 छत्तरां बाद 2 मिंटां च दस देणगे भी सरूप किन्नू दित्ते आ ते किहदे कहण ते दित्ते आ। जे तुसीं नहीं कर सकदे ते सानूं इन्हां दा कोई बंदा 5 मिंट साडे हवाले कर दिओ, जींदा आऊगा बाहर 5 मिंटां च तुहानूं बका के दस देंगे कि कित्थे भेजे, किहड़े डेरियां दे उत्ते सरूप भेजदे रहे आ, किहड़े-किहड़े पंथ दोखियां नूं सरूप भेजदे रहे आ। और मैं तुहानूं कहिंदा कैप्टन साहब कि गुरू दा सिख होण दी जिम्मेवारी निभाओ। 6वें पातशाह ने तुहानूं आशीर्वाद दित्ता सीगा तुहाडे पिंड आ के तुहाडे परिवार, उस आशीर्वाद के बदले तिल फुल जिहड़ा ओह चुकाओ, ये सारे सरूप बरामद करके दोषियों के उत्ते परचा दर्ज करो। अखीर च मैं तुहानूं फिर कहना, जे तुहाडी नीयत होवे कैप्टन साहब ते 2 मिंट नहीं लाउणे तुसीं इहनां नूं फड़न लग्गिआं, ते जे नीयत होणी नहीं ते फिर जिद्दां बहबल ते बरगाड़ी की जांच 3 सालों तो कागजां चली जाण दी आ, इहदा भी कुछ नहीं बनना। फिर ते मैं तुहाडी बहबल बरगाड़ी जांच तो बाद होण वाली घटना ते भी इहो कहण लई मजबूर होऊंगा कि हमें खबर है लुटेरों के सब ठिकानों की, हमें खबर है लुटेरों के सब ठिकानों की, शरीके जुर्म ना होते तो मुखबरी करते।